परम सम्मान योग गुरु रूप गुरु खालसा साध संगत जी वाहिगुरु जी का खालसा वाहिगुरु जी की फतेह। गुरमुख सेव काल जन काली तिस घड़िया शब्द सच्ची टकसाली। टकसाल शब्द की व्याख्या महान विद्वान और महान परोपकारी सेवा दे पुंज बहुत ही सन्मान योग संत बाबा प्रदीप सिंह जी बोरे वाले जो व्याख्या कर गए, मैं समझदा कि इस तो उत्ते होर कोई व्याख्या नहीं कीती जा सकती। सत संगत जी, कई वेरी अणजाणता बस असी संप्रदाय टकसाल शब्द दे नाल इस जथेबंदी नूं संबोधन कर दिंदे हां। संप्रदावां जिहड़ियां हुंदियां इह किसे गुरसिख दी कमाई तो भी चल पैंदियां हन, पर जिहड़ी संस्था और जथेबंदी है इह गुरु साहिब दी कृपा नाल चलदी है। और जिन्ना चिर तक संसार रहेगा उन्ना चिर यह चलती रहती है। ये खालसा पंथ है जिन्हों धन गुरु नानक साहब जी तो लैके नौवें गुरदेव जी तक सिख पंथ का रुतबा सतगुरां ने दिता। ये सिख पंथ एक जथेबंदी है, एक संस्था है और दसम पिता जी ने अमर की दात बख्शिश करके इस दा नाम खालसा पंथ रख दिता। ये सदा लई अमर है, जिन्ना चिर संसार रहेगा उन्ना चिर खालसा पंथ रहेगा। इसे तरह दमदमी टकसाल भी एक संस्था स्थापित की है, एक जथेबंदी की सरजना अमृत के दाते सतगुरु ने इस तख्त साहब जी दे उत्ते अज तो 315 साल पहला की। और इस संस्था दे विच कलगीधर पातशाह धन श्री गुरु गोबिंद सिंह साहब जी की कृपा का संचार है। जे संपर्दा हुंदी दो पीढ़ियां बाद तिना पीढ़ियां बाद ये अलोप हो सकती। और मैं ये गल जथेबंदी का झाड़ू बरदार होने के नाते नहीं करता। जो असी इतिहास वेखते हाँ ना दमदमी टकसाल का, धन बाबा दीप सिंह जी दे समय तो लैके अज तक सब तो मारू हमले इस जथेबंदी के उत्ते सरकारां ने किते। चाहे मुगलिया राज तो वेख लो, चाहे अंग्रेज साम्राज दे समय तो वेख लो, चाहे उस तो बाद दियां सरकारां दा वेख लो, जिड्डे वड्डे हमले जिड्डा वड्डा जुलम इस जथेबंदी दे मुखियां ते और इस संस्था ते कीता गया, ये सतगुरु कलगीधर पातशाह जी की कृपा है कि दिन दूनी रात चौनी इस जथेबंदी नूं सतगुरु ने अपनी कृपा नाल अगे तो अगे दिन दिन चढ़े सवाया नानक होत ना घाट वाली महान बख्शिश कीती। और बहुत वड्डियां कुर्बानियां जे इस जथेबंदी दे हाथ विच कलगीधर पातशाह जी ने कलम फड़ाई तो 315 साल तो लैके कलम भी नाल नाल चल रही है। जे इस जथेबंदी दे हाथ विच श्री साहब की बख्शिश हुई है तो जुल्म दा नाश करन हित इह जथेबंदी समय समय तो श्री साहब दा धर्म की रख्या लई जुल्म दा नाश करन लई इस जथेबंदी द्वारा श्री साहब दा प्रताप भी नाल नाल चल रहा। इस करके साध संगत जी इस संस्था दे उत्ते कलगीधर पातशाह धन श्री गुरु गोबिंद सिंह साहब जी दियां रहमतां हन। और एडे एडे मुखी धन धन बाबा दीप सिंह जी वर्गा मुखी जिन्हां दा विलखण इतिहास दुनिया दे इतिहास विच है, जिन्हां वर्गी लासानी कुरबानी ते शहादत ना कोई होई है ते ना हो सकेगी।
ਧੰਨ ਭਾਈ ਮਨੀ ਸਿੰਘ ਸਾਹਿਬ ਜੀ ਦੀ ਸ਼ਹਾਦਤ, ਧੰਨ ਬਾਬਾ ਗੁਰਬਖਸ਼ ਸਿੰਘ ਜੀ ਦੀਆਂ ਸ਼ਹਾਦਤਾਂ, ਔਰ ਦਾਸ ਤੋਂ ਪਹਿਲਾਂ ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ ਜ਼ਿਕਰ ਕਰ ਰਹੇ ਸਨ ਜਥੇਬੰਦੀ ਦੀਆਂ ਉਹ ਲੇਖਨੀ ਸੇਵਾਵਾਂ ਦਾ। ਮੈਂ ਇੱਕ ਬੇਨਤੀ ਕਰਦੇ ਹਾਂ, ਸੰਤਾਂ ਨੇ ਬਾਖੂਬੀ ਬਹੁਤ ਸੋਹਣੇ ਸ਼ਬਦਾਂ ਵਿੱਚ ਸਾਰਾ ਨਿਰੂਪਣ ਕਰ ਦਿੱਤਾ। ਇਹ ਦਮਦਮੀ ਟਕਸਾਲ ਦੇ ਤੀਸਰੇ ਮੁਖੀ ਸੰਤ ਗਿਆਨੀ ਸੂਰਤ ਸਿੰਘ ਜੀ ਨੂੰ ਮਾਣ ਪ੍ਰਾਪਤ ਹੈ, ਜਿਨ੍ਹਾਂ ਨੇ ਲਿਖਤੀ ਰੂਪ ਵਿੱਚ ਸਭ ਤੋਂ ਪਹਿਲਾਂ ਗੁਰਬਾਣੀ ਦੇ ਅਰਥ ਲਿਖ ਕੇ ਪ੍ਰਚਲਿਤ ਕੀਤੇ, ਔਰ ਉਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਤੋਂ ਅੰਮ੍ਰਿਤ ਛਕਿਆ, ਔਰ ਧੰਨ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਤੋਂ ਗੁਰਬਾਣੀ ਦੇ ਅਰਥ ਪੜ੍ਹੇ। ਐਡੀਆਂ ਵੱਡੀਆਂ ਮਹਾਨ ਰਹਿਮਤ ਔਰ ਬਖਸ਼ਿਸ਼ਾਂ ਸਾਧ ਸੰਗਤ ਜੀ, ਜਿਹੜਾ ਗੁਰਮੁਖ ਪ੍ਰਕਾਸ਼ ਦੇ ਅੰਦਰ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ 22 ਅਰਥਾਂ ਦੀ ਜਦੋਂ ਵਿਆਖਿਆ ਕੀਤੀ ਹੈ ਨਾ, ਤਾਂ ਉੱਥੇ ਸੰਤਾਂ ਨੇ ਇੱਕ ਲਾਈਨ ਲਿਖੀ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਚਲੇ ਹੋਏ ਸੀਨਾ ਪਸੀਨਾ ਅਰਥ ਮੌਖਿਕ ਰੂਪ ਦੇ ਵਿੱਚ। ਕਿਉਂਕਿ ਸਾਧ ਸੰਗਤ ਜੀ, ਜੇ ਤੁਸੀਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਦੀ ਕਥਾ ਸੁਣੋਗੇ ਨਾ, ਤਾਂ ਉਹਨਾਂ ਦੀ ਕਥਾ ਸੁਣ ਕੇ ਵੱਡੇ ਵੱਡੇ ਗਿਆਨੀ ਵੀ ਕਥਾ ਨਹੀਂ ਕਰ ਸਕਦੇ, ਪੂਰੇ ਅਰਥ ਨਹੀਂ ਲਾ ਸਕਦੇ। ਔਰ ਉਹ ਅਰਥ ਕਿੱਥੋਂ ਆ ਰਹੇ ਹੈ? ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਵਿੱਚੋਂ, ਜਿਵੇਂ ਝਰਨੇ ਵਿੱਚੋਂ ਝਰਨਾ ਝਰਦਾ ਨਿਜਰੋਂ ਗੁਰਮੁਖ ਬਾਣੀ ਅਘੜ ਘੜਾਵੈ, ਇਸ ਤਰ੍ਹਾਂ ਗੁਰਬਾਣੀ ਦੇ ਅਰਥਾਂ ਦਾ ਪ੍ਰਵਾਹ ਚੱਲਦਾ ਹੈ। ਜਿਹੜੀ ਕਥਾ ਉਹ 15 ਮਿੰਟ ਵਿੱਚ ਕਰ ਜਾਂਦੇ ਹੈ, ਟੀਕਾ ਲਿਖਣ ਵਿੱਚ ਕਈ ਕਈ ਦਿਨ ਉਸ ਕਥਾ ਨੂੰ ਲੱਗ ਜਾਂਦੇ ਹੈ, ਔਰ 11 ਸਾਲ ਤੋਂ ਉਹ ਟੀਕੇ ਦੀ ਸੇਵਾ ਚੱਲ ਰਹੀ ਹੈ ਜਿਹੜੀ ਸੰਪੂਰਨਤਾ ਦੇ ਪੜਾਅ ਤੇ ਹੈ। ਔਰ ਸਾਧ ਸੰਗਤ ਜੀ, ਉੱਥੇ ਸੰਤਾਂ ਨੇ 22 ਅਰਥ ਲਿਖ ਕੇ ਆਪਣੇ ਹੱਥੀਂ ਆਪਣੀ ਕਲਮ ਨਾਲ ਇਹ ਲਾਈਨ ਦਰਜ ਕੀਤੀ ਹੈ ਕਿ ਟਕਸਾਲ ਦੇ ਵਿੱਚ ਕੋਈ ਗੁਰਮੁਖ ਜੀਵਨ ਮੁਕਤ ਗੁਰਮੁਖ ਆਏਗਾ ਜਿਹੜਾ ਇਹਨਾਂ ਅਰਥਾਂ ਨੂੰ ਲਿਖਤੀ ਰੂਪ ਵਿੱਚ ਪੰਥ ਵਿੱਚ ਪ੍ਰਚਲਿਤ ਕਰੇਗਾ। ਇਹ ਭਵਿੱਖਬਾਣੀ, ਇਹ ਬਚਨ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਕਰਕੇ ਆਪਣੀ ਕਲਮ ਨਾਲ ਆਪ ਲਿਖਿਆ। ਪੜ੍ਹ ਲਓ ਜਦੋਂ ਮਰਜ਼ੀ। ਉਹਨਾਂ ਨੂੰ ਪਤਾ ਸੀ ਕਿ ਅਰਥ ਮੇਰੇ ਨਹੀਂ, ਇਹ ਕਲਗੀਧਰ ਪਾਤਸ਼ਾਹ ਜੀ ਦੇ ਦ੍ਰਿੜ ਕਰਾਏ ਅਰਥ ਹੈ, ਇਹ ਸੀਨਾ ਪਸੀਨਾ ਚੱਲਦੇ ਰਹਿਣਗੇ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਇਸ ਜਥੇਬੰਦੀ ਦੇ ਮੁਖੀ ਥਾਪਿਆ, ਗੁਰਬਾਣੀ ਦਾ ਸ਼ੁੱਧ ਉਚਾਰਨ ਉਹਨਾਂ ਦੇ ਹਿਰਦੇ 'ਚ ਵਸਾਇਆ, ਅਤੇ ਉਹ ਅਰਥਾਂ ਦਾ ਖਜ਼ਾਨਾ ਵੀ ਉਹਨਾਂ ਦੇ ਹਿਰਦੇ ਵਿੱਚ ਵਸਾ ਦਿੱਤਾ, ਔਰ ਅੱਗੇ ਅੱਗੇ ਉਹ ਸੀਨਾ ਪਸੀਨਾ ਸਤਿਗੁਰੂ ਜੀ ਦੀ ਕਿਰਪਾ ਨਾਲ ਚੱਲਦਾ ਆਇਆ। ਭਾਈ ਮੋਹਕਮ ਸਿੰਘ ਜੀ ਬਹੁਤ ਪੁਰਾਣੇ ਸਿੰਘ ਬੈਠੇ ਆ, ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸਮੇਂ ਤੋਂ ਜਥੇ ਵਿੱਚ ਆਏ, ਔਰ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦਾ ਵਾਕਿਆ ਸਾਧ ਸੰਗਤ ਜੀ ਸਠਿਆਲੇ ਪਿੰਡ ਵਿੱਚ ਜਥਾ ਗਿਆ ਹੋਇਆ, ਅਤੇ ਮਹਾਂਪੁਰਖ ਆਪਣੇ ਆਨੰਦ ਵਿੱਚ ਗੁਰਬਾਣੀ ਦੇ ਅਰਥ ਕਰ ਰਹੇ ਹੈ, ਔਰ ਉੱਥੇ ਪੁਰਾਣੇ ਸਿੰਘ ਵੀ ਉਦੋਂ ਜਥੇ ਵਿੱਚ ਬੈਠੇ ਸਨ। ਉਹ ਇਸ ਗੱਲੋਂ ਬੜੇ ਅਸਚਰਜ ਹੋਏ ਕਿ ਜਿਹੜੇ ਅਰਥ ਹੂ ਵੱਡੇ ਸੰਤਾਂ ਤੋਂ ਸੁਣਦੇ ਰਹੇ ਹੈ, ਨਾ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਕੋਈ ਬਹੁਤੇ ਅਰਥ ਪੜ੍ਹੇ ਹੈ, ਕੇਵਲ ਕਥਾ ਸੁਣਦੇ ਰਹੇ, ਥੋੜਾ ਸਮਾਂ ਵੱਡੇ ਸੰਤਾਂ ਨਾਲ ਰਹੇ, 5 ਸਾਲ ਦਾ ਅਰਸਾ, 5 ਸਾਲ ਵਿੱਚ ਕਿੰਨੀ ਕੁ ਵਿਦਿਆ ਵੱਡੇ ਸੰਤਾਂ ਕੋਲੋਂ ਪੜ੍ਹੀ ਹੋਏਗੀ, ਕਿਉਂਕਿ ਸੰਤਾਂ ਦੇ ਉਸਤਾਦ ਪ੍ਰੇਮੀ ਕਰਤਾਰ ਸਿੰਘ ਜੀ ਨੇ 17 ਸੰਥਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਕਰਕੇ ਫਿਰ ਅੱਗੇ ਸਿੰਘਾਂ ਨੂੰ ਸੰਥਿਆ ਕਰਾਉਣ ਲੱਗੇ ਸਨ। ਉਹ ਸੰਤਾਂ ਨੂੰ ਗੁਰਬਾਣੀ ਦੀ ਸੰਥਿਆ ਉਹਨਾਂ ਨੇ ਕਰਾਈ। ਸੰਤ ਦੱਸ ਰਹੇ ਸੀ ਨਾ, ਟਕਸਾਲ ਦੀ ਪੜ੍ਹਾਈ ਦਾ ਅਤੇ ਬਾਹਰਲੀ ਪੜ੍ਹਾਈ ਦਾ ਕਿੰਨਾ ਵੱਡਾ ਅੰਤਰ ਹੈ। ਟਕਸਾਲ ਦੇ ਗੁਰਮੁਖਾਂ ਨੇ ਗੁਰਬਾਣੀ ਨੂੰ ਜੀਵਨ ਦੇ ਵਿੱਚ ਆਪਣੇ ਢਾਲਿਆ, ਗੁਰਬਾਣੀ ਨਾਲ ਆਪਣਾ ਜੀਵਨ ਉਸ ਰੰਗ ਦੇ ਵਿੱਚ ਰੰਗਿਆ, ਆਪਣੀ ਜੀਵਨ ਜਾਂਚ ਗੁਰਬਾਣੀ ਦੇ ਅਨੁਸਾਰ ਬਣਾਈ, ਨਾ ਕਿ ਗੁਰਬਾਣੀ ਨੂੰ ਨਹੀਂ ਆਪਣੇ ਅਨੁਸਾਰ ਨਹੀਂ ਘੜਿਆ, ਆਪਣੇ ਅਨੁਸਾਰ ਨਹੀਂ ਬਣਾਇਆ, ਉਹਨਾਂ ਨੇ ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਢਾਲ ਕੇ ਫਿਰ ਅੱਗੇ ਇਸ ਗੁਰਬਾਣੀ ਦੀ ਪੰਥ ਵਿੱਚ ਸੇਵਾ ਕੀਤੀ। ਉਹਨਾਂ ਤੋਂ ਸੰਤਾਂ ਨੇ ਸੰਥਿਆ ਕੀਤੀ ਹੋਈ ਸੀ,
और संत बाबा करतार सिंह जी खालसा जी दे समय संतां नूं पंजां प्यारिआं दी सेवा होर जथेबंदी दीआं सेवावां इस तों अलावा उहनां दा नितनेम बहुत वड्डा सी पंज ग्रंथी पंज बाणीआं 101 जपजी साहिब दा पाठ रोड दा एडा वड्डा अभ्यास अभ्यासी करके सारे जथे विच सिंह सत्कार दिंदे सन पर जदों इस जथेबंदी दी सेवा विच आए तां जो अर्थ वड्डे महापुरश करदे सन ओही अर्थ होम होम संगतां नूं सुणाउंदे सन एक एक शब्द दे चार चार पंज पंज दस दस अर्थ उहनां ने अपनी रौ विच करदे जाणा इस करके साध संगत जी ये बख्शिश है ये कृपा है ये मेहर है ये रहमत दा खजाना है सतगुरु दे दर तों जिन्हां नूं प्राप्त होंदा जदों ये गुरबाणी दे अर्थां दा सटीक लिखना शुरू किया मैं वैसे ही तुहानूं बेनती करदा मैं समस्तपुर दे विच श्री राग माझ राग दे टीके दी लिखाई करदा सी सत्कार जो ज्ञानी जीवा सिंह जी मेरे नाल सन 18-18 घंटे भी कई बारी रोज लगदे सी 17 तों 18 घंटे रोज समा लगदा सी पर मैनू पता ही नहीं लगदा सी और इन्नी गर्मी दे चार महीनों विचों टीका जपजी श्री राग माझ राग दा तैयार होया नित नेम नाल 17 घंटे रोड दे लगदे सन और पता ही नहीं लगदा सी कि कदों ओह समा लंघ जांदा कदे थकावट नहीं कदे कोई सिर दर्द नहीं कोई अकेमा नहीं कोई थकेमा नहीं भाव गुरबाणी दा इन्ना रस इन्ना आनंद मानो अमृत दा जेड़ा झरना वग रहा अमृत चो रहा इस तरह दा उस गुरबाणी दे अर्थां दे विच मन दी बिरती उस विच लय हो जांदी सात संगत जी और एक दिन मेरे नाल सिंह बैठे सुधाई करन तुसी सच नहीं मनना मैं कहा तुसी बहुत वड्डी मेहनत करदे हो अज आपां बैठना असी सवेर तो लैके केवल शरीर दी किरिया करन लई 10-10 मिनट कई बारी 2-4 घंटिआं बाद उठना एक दिन 23 घंटे लगातार सुधाई कीती और 23 घंटिआं बाद ऐ लगा जिवें 2 घंटे पहलां ही बैठे ਇਹ ਮੇਰਾ ਦੱਸਣ ਦਾ ਕਿਉਂ ਭਾਵ ਹੈ ਕਿ ਗੁਰਬਾਣੀ ਦੇ ਉਹ ਜਿਹੜੇ ਅਰਥ ਹੈ ਨਾ ਉਹਨਾਂ ਵਿੱਚ ਗੁਰਬਾਣੀ ਨਾਲ ਅੰਦਰੋਂ ਹਿਰਦਾ ਓਤ ਪ੍ਰੋਤ ਹੋ ਜਾਂਦਾ ਗੁਰਬਾਣੀ ਦੇ ਰਸ ਵਿੱਚ ਬਿਰਤੀ ਚਲੀ ਜਾਂਦੀ ਹੈ ਜਿੱਥੇ ਇਕਾਗਰਤਾ ਜਿੱਥੇ ਨਾਮ ਦਾ ਬਾਣੀ ਦਾ ਪ੍ਰਵਾਹ ਜਦੋਂ ਚੱਲਦਾ ਨਾ ਉੱਥੇ ਸਮੇਂ ਦੀਆਂ ਵਿੱਥਾਂ ਖਤਮ ਹੋ ਜਾਂਦੀਆਂ ਕਿਸੇ ਗੁਰਮੁਖ ਨੂੰ ਨਾਮ ਅਭਿਆਸ ਕਰਦੇ ਆ ਨਿਤਨੇਮ ਕਰਦੇ ਆ 1-2-4 ਮਿੰਟ ਵੀ ਬਾਣੀ ਦਾ ਰਸ ਆ ਜਾਏ ਤਾਂ ਉਹਦੀ ਸਾਰੇ ਜ਼ਿੰਦਗੀ ਦੀ ਕੀਤੀ ਹੋਈ ਕਮਾਈ ਸਫਲੀ ਹੋ ਜਾਂਦੀ ਉਹ ਕਹਿੰਦਾ ਵੀ ਮੈਂ ਸਭ ਕੁਝ ਪ੍ਰਾਪਤ ਕਰ ਲਿਆ ਤਾਂ ਹੀ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਨਾ ਏਕ ਚਿੱਤ ਜਿਹੇ ਇੱਕ ਛਿੰਨ ਧਿਆਇਓ ਕਾਲ ਫਾਸ ਕੇ ਬੀਤ ਨਾ ਆਇਓ ਇੱਕ ਛਿੰਨ ਵੀ ਜਿਹਦਾ ਜੁੜ ਗਿਆ ਮਨ ਉਹਦੇ ਉੱਤੇ ਕਾਲ ਦੀ ਸਮੇਂ ਦਾ ਪ੍ਰਭਾਵ ਨਹੀਂ ਕਦੇ ਪੈਂਦਾ ਔਰ ਜਮਾਂ ਦਾ ਵੀ ਸਮਾਂ ਉਹਦੇ ਉੱਤੇ ਅਸਰ ਨਹੀਂ ਕਰ ਸਕਦਾ ਕਦੇ ਵੀ ਉਹ ਮੁਕਤ ਹੈ ਉਹਦੇ ਉੱਤੇ ਗੁਰੂ ਦੀ ਕਿਰਪਾ ਹੈ ਸੋ ਮੈਂ ਲੰਮਾ ਸਮਾਂ ਨਾ ਲਵਾਂ ਇਹ ਗੁਰਬਾਣੀ ਦੇ ਜਿਹੜੇ ਅਰਥ ਹੈ ਇਹ ਮਹਾਂਪੁਰਖਾਂ ਨੇ ਗੁਰਸਿੱਖਾਂ ਨੇ ਕਮਾਈ ਵਾਲਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਇਹਨਾਂ ਨੂੰ ਆਪਣੇ ਜੀਵਨ ਵਿੱਚ ਆਪਣੇ ਜੀਵਨ ਦਾ ਹਿੱਸਾ ਬਣਾਇਆ ਸਾਧ ਸੰਗਤ ਜੀ ਭਗਤੀ ਲਾਈਨ ਦਾ ਸਭ ਤੋਂ ਵੱਡਾ ਮਕਸਦ ਹੁੰਦਾ ਮਨ ਦੀ ਇਕਾਗਰਤਾ ਸਿਮਰਨ ਕਰਦਿਆਂ ਨਿਤਨੇਮ ਕਰਦਿਆਂ ਮਨ ਇਕਾਗਰ ਹੋ ਗਿਆ ਤਾਂ ਸਾਧਕ ਦੀ ਸਾਧਨਾ ਸਫਲ ਹੈ ਕਿੰਨੇ ਮਿੰਟ ਕਰ ਗਿਆ ਮਨ ਇਕਾਗਰ ਕਿੰਨਾ ਸਮਾਂ ਜੁੜ ਗਿਆ ਆਪਾਂ ਸਮਾਧੀਆਂ ਦਾ ਜ਼ਿਕਰ ਕਰਦੇ ਹਾਂ ਵੀ ਫਲਾਨਾ ਗੁਰਸਿੱਖ ਇੰਨਾ ਸਮਾਂ ਸਮਾਧੀ ਵਿੱਚ ਲੀਨ ਰਿਹਾ ਦੇਸ਼ ਕਾਲ ਭੁੱਲ ਗਿਆ ਮਨ ਦੇ ਫੁਰਨਿਆਂ ਤੋਂ ਉੱਤੇ ਅਵਸਥਾ ਚਲੀ ਗਈ ਉਹਦਾ ਮਤਲਬ ਇਹੀ ਹੈ ਕਿ ਉਹਦਾ ਮਨ ਉਨਾ ਸਮਾਂ ਗੁਰਬਾਣੀ ਵਿੱਚ ਲੀਨ ਹੋ ਗਿਆ ਸਿਮਰਨ ਵਿੱਚ ਜੁੜ ਗਈ ਉਸ ਦੀ ਰੂਹ ਉਹਨੂੰ ਦੂਜੇ ਫੁਰਨੇ ਸਾਰੇ ਭੁੱਲ ਗਏ ਤੇ ਉਹਦੇ ਲਈ ਸਮੇਂ ਦੀ ਵਿੱਥ ਕੋਈ ਮਾਇਨਾ ਨਹੀਂ ਰੱਖਦੀ ਨਾ ਉੱਥੇ ਸਮੇਂ ਦਾ ਖਿਆਲ ਹੀ ਰਹਿੰਦਾ ਇਸ ਕਰਕੇ
ਜਿਹੜਾ ਗੁਰਬਾਣੀ ਦਾ ਸਿਮਰਨ ਕਰਦਿਆਂ ਮਨ ਦੀ ਇਕਾਗਰਤਾ ਵੱਡੇ ਵੱਡੇ ਤਪਸਵੀ ਸਾਧਕ ਸਾਧਨਾ ਕਰਦੇ ਹਾਰ ਜਾਂਦੇ ਆ, ਹੰਮ ਜਾਂਦੇ ਆ, ਥੱਕ ਜਾਂਦੇ ਆ, ਹਿਰਦਾ ਕਠੋਰ ਹੋ ਜਾਂਦਾ, ਮੁਨਕਰ ਹੋ ਜਾਂਦਾ। ਐਡਾ ਵੱਡਾ ਮਹਾਨ ਸਾਧਕ ਅਖੀਰ ਮਹਾਤਮਾ ਬੁੱਧ ਵੀ ਇਸ ਗੱਲ ਤੇ ਇੱਕ ਦਿਨ ਆ ਗਿਆ ਕਿ ਪਰਮਾਤਮਾ ਬਾਰੇ ਵੀ ਉਹਦੇ ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਆ ਗਏ। ਕਠਿਨ ਸਾਧਨ ਕਰਦਿਆਂ ਕੋ ਮਨ ਨਾਲ ਜੁੜਿਆ, ਮਨ ਦੀ ਜਿਹੜੀ ਬਿਰਤੀ ਹੈ ਉਸ ਵਿੱਚ ਲੀਨ ਨਾ ਹੋਈ, ਰਸ ਨਾ ਆਇਆ। ਮਨ ਮਨ ਦੀ ਬਿਰਤੀ ਹੈ ਨਾ, ਮਨ ਕਠੋਰ ਵੀ ਬੜਾ ਹੈ। ਤੋ ਗੁਰਬਾਣੀ ਦੇ ਜਿਹੜੇ ਅਰਥ ਹੈ ਨਾ, ਗੁਰਬਾਣੀ ਦੀ ਜਿਹੜੀ ਕਥਾ ਹੈ, ਤੁਸੀਂ ਗੁਰਬਾਣੀ ਜਦੋਂ ਸੁਣੋਗੇ, ਅਰਥ ਪੜ੍ਹੋਗੇ ਨਾ, ਤੁਹਾਡਾ ਮਨ ਇਕਦਮ ਹੀ ਇਕਾਗਰ ਹੋ ਜਾਏਗਾ, ਜੁੜ ਜਾਏਗਾ ਗੁਰਬਾਣੀ ਦੇ ਵਿੱਚ। ਤਾਂ ਹੀ ਕਿਹਾ ਨਾ ਕਿ ਗੁਰਬਾਣੀ ਜਿਹੜੀ ਹੈ ਇਸ ਦੇ ਅਰਥਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਜੇ ਮਨ ਟਿਕਾਉਣਾ ਹੈ। ਮਨ ਟਿਕਾਉਣ ਦਾ, ਮਨ ਨੂੰ ਇਕਾਗਰ ਕਰਨ ਦਾ ਸਭ ਤੋਂ ਵੱਡਾ ਸਾਧਨ ਗੁਰਬਾਣੀ ਦੇ ਅਰਥ ਬੋਧ ਦਾ ਗਿਆਨ ਵੀ ਹੋਣਾ ਚਾਹੀਦਾ, ਔਰ ਨਾਲ ਨਾਲ ਗੁਰਬਾਣੀ ਦਾ ਅਭਿਆਸ। ਸੋ ਸਾਧ ਸੰਗਤ ਜੀ, ਇਹ ਸਟੀਕ 16 ਪੋਥੀਆਂ ਦੇ ਵਿੱਚ ਛਪ ਕੇ ਤਿਆਰ ਹੋ ਰਿਹਾ ਹੈ, ਔਰ ਬੜੀ ਸ਼ਿੱਦਤ ਦੇ ਨਾਲ ਸਾਰੀ ਜਥੇਬੰਦੀ ਵੱਲੋਂ ਇਹ ਸੇਵਾ ਜਾਰੀ ਹੈ, ਔਰ ਕਲਗੀਧਰ ਪਾਤਸ਼ਾਹ ਆਪ ਕਿਰਪਾ ਕਰਨ, ਮਿਹਰ ਕਰਨ। ਇਹ ਜਥੇਬੰਦੀ ਉਹਨਾਂ ਨੇ ਇਸ ਤਖ਼ਤ ਤੋਂ ਵਰਸਾਈ ਹੈ, ਔਰ ਅੱਜ ਤੋਂ 15 ਸਾਲ ਪਹਿਲਾਂ ਜਦੋਂ ਅਸੀਂ ਇੱਥੇ 2006 ਵਿੱਚ ਦਮਦਮੀ ਟਕਸਾਲ ਦਾ 300 ਸਾਲਾ ਸ਼ਤਾਬਦੀ ਮਨਾਈ ਸੀ, ਉਦੋਂ ਵੀ ਇੱਥੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਬਹੁਤ ਵੱਡੀਆਂ ਗੰਮੀ ਬਖਸ਼ਿਸ਼ਾਂ ਦਾ ਇੱਥੇ ਸੰਚਾਰ ਸੀ। ਔਰ ਜਿਵੇਂ ਉਸ ਦਿਨ ਤੋਂ ਲੈ ਕੇ ਮੈਂ ਵਿਸ਼ੇਸ਼ ਤੌਰ 'ਤੇ ਜਥੇਦਾਰ ਭਾਈ ਸੁਖਦੇਵ ਸਿੰਘ ਜੀ ਦਾ ਇੱਕ ਗੱਲੋਂ ਮੈਂ ਰੋਮ ਰੋਮ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਉਸ ਦਿਨ ਤੋਂ ਇੱਕ ਅਮਰ ਕਸਾ ਕੀਤਾ ਕਿ ਹਰ ਸਾਲ 7 ਅਗਸਤ 23 ਸਾਵਣ ਨੂੰ ਕਦੇ ਵੀ ਇਹਨਾਂ ਨੇ ਇਹ ਦਿਹਾੜਾ ਅਜਾਈ ਨਹੀਂ ਜਾਣ ਦਿੱਤਾ, ਭਾਵ ਹਰ ਸਾਲ ਅਖੰਡ ਪਾਠ ਸਾਹਿਬ ਆਉਣਾ, ਆ ਕੇ ਕਰਵਾ ਕੇ ਭੋਗ ਪਵਾ ਕੇ ਹਾਜ਼ਰੀ ਲਾ ਕੇ ਜਾਣਾ। ਕਈ ਵਾਰੀ ਮੇਰੇ ਤੋਂ ਨਹੀਂ ਵੀ ਆਇਆ ਜਾਂਦਾ ਰਿਹਾ, ਪਰ ਇਹ ਸੇਵਾ ਇਹਨਾਂ ਨੇ ਨਿਰੰਤਰ ਜਾਰੀ ਰੱਖੀ। ਸੋ ਸਾਧ ਸੰਗਤ ਜੀ, 2 ਅਗਸਤ ਤੋਂ ਇਹ ਦਿਹਾੜੇ ਸਮਾਗਮਾਂ ਦੇ ਰੂਪ ਦੇ ਵਿੱਚ ਪ੍ਰਾਰੰਭ ਹੋਏ। ਬਹੁਤ ਵੱਡਾ ਸੰਗਤਾਂ ਨੇ ਪ੍ਰੇਮ ਔਰ ਹਰ ਤਰ੍ਹਾਂ ਦਾ ਸਹਿਯੋਗ ਇਹਨਾਂ ਸਮਾਗਮਾਂ ਦੇ ਵਿੱਚ ਦਿੱਤਾ, ਔਰ ਅੱਜ ਦੇਖ ਰਹੇ ਹੋ ਪੰਜਾਬ ਦੇ ਕੋਨੇ ਕੋਨੇ ਵਿੱਚੋਂ ਬੜੀਆਂ ਗੁਰਮੁਖ ਰੂਹਾਂ, ਗੁਰੂ ਕੀਆਂ ਸੰਗਤਾਂ, ਕਿੱਡੇ ਕਿੱਡੇ ਮਹਾਂਪੁਰਖ ਇੱਥੇ ਪਹੁੰਚੇ ਹੈ, ਔਰ ਸਾਰੇ ਹੀ ਅੰਮ੍ਰਿਤ ਵੇਲੇ ਤੋਂ 6:15 ਤੋਂ ਇਹ ਸਮਾਗਮ ਸ਼ੁਰੂ ਹੋ ਚੁੱਕਾ, ਔਰ ਹੁਣ ਲਗਭਗ 2:45 ਹੋ ਚੱਲੇ ਹੈ, ਔਰ ਸੰਗਤਾਂ ਨਿਰੰਤਰ ਇਹ ਸਮਾਗਮ ਦੇ ਵਿੱਚ ਜੁੜੀਆਂ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਮਹਾਂਪੁਰਖਾਂ ਦਾ। ਜੇ ਮੈਂ ਇੱਕ ਇੱਕ ਦਾ ਨਾਮ ਲਵਾਂਗਾ ਬਹੁਤ ਲੰਮਾ ਸਮਾਂ ਲੱਗੇਗਾ। ਮੈਂ ਸਾਰੇ ਮਹਾਂਪੁਰਖਾਂ ਦੇ ਇੱਕ ਇੱਕ ਕਦਮ ਨੂੰ ਨਮਸਕਾਰ ਕਰਦਾ ਹਾਂ, ਔਰ ਸਾਰਿਆਂ ਦਾ ਹੀ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ। ਗੁਰਦੁਆਰਾ ਪ੍ਰਬੰਧ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸਾਹਿਬਾਨ ਵੀ ਆਏ ਹੈ, ਮੈਨੇਜਰ ਸਾਹਿਬ ਜੀ ਨੇ ਵੀ ਬੜਾ ਭਾਰੀ ਸਹਿਯੋਗ ਦਿੱਤਾ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ, ਔਰ ਸਤਿਕਾਰਯੋਗ ਗਿਆਨੀ ਗੁਰਜੰਡ ਸਿੰਘ ਜੀ, ਹੈੱਡ ਗ੍ਰੰਥੀ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ। ਸੋ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਥੇ ਦੇ ਸਾਰੇ ਸਿੰਘਾਂ ਦਾ ਜਿਨ੍ਹਾਂ ਨੇ ਆਪਣਾ ਯੋਗਦਾਨ ਇਸ ਸੇਵਾ ਵਿੱਚ ਪਾਇਆ। ਸਤਿਕਾਰਯੋਗ ਰਾਗੀ ਸਿੰਘ, 3 ਦਿਨ ਕੀਰਤਨ, 2 ਤਰੀਕ ਤੋਂ ਲੈ ਕੇ ਕੀਰਤਨ ਦੀ ਸੇਵਾ ਕਰਦੇ ਰਹੇ। ਗਿਆਨੀ ਦੁਰਲੱਭ ਸਿੰਘ ਜੀ, ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ, ਗਿਆਨੀ ਸਾਹਿਬ ਸਿੰਘ ਜੀ, ਸਾਰੇ ਸਿੰਘ ਵਾਰੀ ਵਾਰੀ ਗੁਰਬਾਣੀ ਗੁਰ ਇਤਿਹਾਸ ਦੀ ਕਥਾ ਸੁਣਾਉਂਦੇ ਰਹੇ। ਮੈਂ ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਹਰ ਸਾਲ ਇਹ ਸਥਾਪਨਾ ਦਿਹਾੜਾ ਸਤਿਗੁਰੂ ਜੀ ਦੇ ਇਸ ਤਖ਼ਤ ਸਾਹਿਬ ਦੇ ਉੱਤੇ ਹਰ ਸਾਲ ਬੜੀ ਸ਼ਰਧਾ ਭਾਵਨਾ ਔਰ ਸਤਿਕਾਰ ਨਾਲ ਮਨਾਉਣਾ ਹੈ, ਔਰ ਤੁਸੀਂ ਸਾਰੇ ਵੱਧ ਚੜ੍ਹ ਕੇ ਇਹਨਾਂ ਦਿਹਾੜਿਆਂ 'ਤੇ ਜ਼ਰੂਰ ਦਰਸ਼ਨ ਦਿਆ ਕਰੋ। ਇਹ ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕਾਂ ਗੁਰੂ ਮਹਾਰਾਜ ਗੁਰੂ
ਗੁਰੂ ਕੀ ਸੰਗਤ ਖਿਮਾ ਕਰੇ। ਤੁਸੀਂ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇਸ ਜਥੇਬੰਦੀ ਦੇ ਉੱਤੇ ਆਪਣਾ ਬਖਸ਼ਿਸ਼ ਭਰਿਆ ਹੱਥ ਰੱਖਣ, ਇਹ ਪੰਥ ਦੀ ਇਸੇ ਤਰ੍ਹਾਂ ਸੇਵਾ ਕਰਦੀ ਰਹੇ। ਜੋ ਸੇਵਾ ਮਹਾਰਾਜ ਸਾਹਿਬ ਨੇ ਇਹਨਾਂ ਦੇ ਜੁੰਮੇ ਲਾਈ, ਇਹ ਸੇਵਾ ਆਪ ਹੀ ਸਤਿਗੁਰੂ ਜੀ ਲੈਂਦੇ ਰਹਿਣ। ਇਹ ਤੁਸੀਂ ਅਰਦਾਸ ਕਰਨੀ ਹੈ ਸਾਰਿਆਂ ਨੇ, ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਬੜੇ ਪ੍ਰੇਮ ਦੇ ਨਾਲ